शब्द गुरु सतगुरु श्री गुरु की निवास साहेब श्री गुरु ग्रंथ साहब महाराज की पावन पवित्र मुकदस गोद से जुड़ बैठे मौजूद हाजरी आओ सब तो पहला गुरु देव पातशाह की बख्शिश पवित्र फतेह बुलंद करिए सतकार सहित आखना जी वाहेगुरु जी का खालसा वाहेगुरु जी की फतेह। मेरे पिछे लगे हुए पोस्टर के उपर होर्डिंग के उपर प्रमुख जिहड़ा टाइटल है वो है गणराज बनाम खालसा राज बनाम वर्सिस एक तुलनात्मक अध्ययन। जेकर असी प्रगट वर्तारियां की गल करिए मेरे तो पहला एडवोकेट परमजीत सिंह पंगू होना ने बड़ी विस्थार के साझा कर दिता। कुछ वर्तारे ऐसे भी होंगे जिन्हों का अध्ययन बड़े सूखम रूप के सानू मन की गहराइयां करना पैदा। सो दोहां पासे शब्द राज आ रहा है तो जो किसी राज की स्टेट की गल होंदी है तो फिर सब तो पहला उस राज का राजसी ढांचे का मंत्र साडे सामने आता है जिहड़ा कि उकरिया होया है इस देश के राजसी ढांचे का मंत्र उद्देश सत्यमेव जयते सच की जित पर वो असलियत नहीं लिखिया जरूर है एमलेम के उपर अशोक चक्र के नाल सत्यमेव जयते पर जेकर तुसी आरंभ तो ही वेखो तो सच की जित कहण वालियां ने हर कौमियत के नाल वध तो वध जूझ बोलिया खास करके सिख कौम के नाल तां पहले दिन तो ही जदों तो असी एक गुलामी तो दूजी गुलामी के राह वाले पासे तुर पे साडे नाल झूठ बोलण की शुरुआत ते वादा खिलाफियां की गल तां उदों ही शुरू हो गई। पर जदों असी खालसा राज की गल करते हैं तो एक उद्देश साडा है जिहड़ा साडा उकरिया हुआ उद्देश है साडा मंतव है वह साडी सिख राज की मोहर के उपर है। देगो तेगो फतह नुसरत बेदरंग याफत अज नानक गुरु गोबिंद सिंह। राज दे विच चार चीज़ां अहम होंदियां ने इन्हां चार चीज़ों तो बिना राज नहीं सिरजिया जा सकता। जफरनामे विच गुरु गोबिंद सिंह महाराज इन्हां चार चीज़ों की अहमियत समझाउंदे ने ना साजो साजो पाव मटीरियलिज्म ना बाजो नीति ना फौजो आर्मी ना फर्श जमीन। जिन्ना चिर ये चार चीज़ा हुण तुसीं राज दा तसव्वुर कर सकते हो जेकर ये चार चीज़ा नहीं हैगियां तुसीं राज दे बारे सोच ही नहीं सकते। राज लई तुहानूं जमीन चाहीदी है डिफेंस चाहीदी है ब्यूरोक्रेसी चाहीदी है ते मटीरियलिज्म उहदे आर्थिक स्रोत चाहीदे। हुण ये जिहड़ा साडा राज दा मंतव है देग देग फतेह देग और तेग इन्हां चार ही चीज़ां दी रक्षा दे सूचक ने। देग जिहड़ी है वो मटीरियो ते सोशियो आर्थिकता ते समाजिकता दी सूचक है ते साडी तेग जिहड़ी है वो स्पिरिचुअल ते एथिको साडी नैतिकता ते साडी रूहानीयत दी सूचक है। सो इहदे विचों ही साडा जिहड़ा प्रगट ते प्रतख रूप मंतव समझ आउंदा है वह है मीरी ते पीरी दे आधारित खालसा राज। और जो अज असी बनाम करके वेखेंगे वर्सस करके वेखेंगे तुलनात्मक अध्ययन करांगे तो एक पासे कहा जाता सच जितदा है सच की जित होंदी है पर सच है ही नहीं। दूजे पासे ये चार चीज़ां ने ते तुसी बंदा सिंह बहादुर तो लैके सिख राज तक वेख लो जे मटीरियल की गल लई आर्थिकता की गल लई तो किसी को भुखिया नहीं सौण दिता। जे रूहानीयत की गल आई तो दरबार साहब की पवित्र इमारत के उपर लगा हुआ सुनहरी पत्र इस गल के सूचक ने कि रूहानीयत के सामने राजसी शक्ति झुकती रही है। जेकर नैतिकता की गल आई तो दुनिया के इतिहास के मिसाल है कि रणजीत सिंह ने किसी राज के राजे को जितने तो बाद भी उन्होंने गुलाम नहीं बनाया भुखा नहीं मर दिता। उस तो बाद जेकर समाज की गल आई तो रणजीत सिंह तो लैके या बंदा सिंह बहादुर तो लैके रणजीत सिंह तक अनेक मिसालां तुहानूं मिल जाणगियां कि समाज के किसी भी वर्ग के नाल कोई वितकरा नहीं किया गया।
ਕਹਿਣ ਤੋਂ ਭਾਵ ਸੀ ਕਿ ਇਹਨਾਂ ਦੋਹਾਂ ਸ਼ਬਦਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਇੱਕ ਧੋਖੇ ਦਾ ਸੂਚਕ ਹੈ, ਇੱਕ ਇਮਾਨਦਾਰੀ ਦਾ ਸੂਚਕ ਹੈ। ਇਹ ਸਾਡਾ ਤੁਲਨਾਤਮਕ ਅਧਿਐਨ ਹੈ ਇਸ ਰਾਜ ਦੇ ਬਾਰੇ। ਉਸ ਤੋਂ ਜਿਹੜੀ ਅਗਲੀ ਗੱਲ ਆ ਜਾਂਦੀ ਹੈ ਕਿ ਅੱਜ ਜਿਹੜਾ ਦਿਹਾੜਾ ਅਸੀਂ ਮਨਾ ਰਹੇ ਹਾਂ ਉਹਦੇ 'ਚ ਸਾਡੇ ਸਾਹਮਣੇ ਦੋ ਗੱਲਾਂ ਨੇ। ਜਿਸ ਤਰ੍ਹਾਂ ਡਿਮਡਵਾ ਸਾਹਿਬ ਨੇ ਕਿਹਾ, ਦੋਹਾਂ ਗੱਲਾਂ ਹੀ ਸਾਡੇ ਵਾਸਤੇ ਮਾਣਮੱਤੀਆਂ ਸੀ, ਪਰ ਦੋਹਾਂ ਦੇ ਪ੍ਰਤੀ ਸਾਡਾ ਪ੍ਰਤੀਕਰਮ ਜਿਹੜਾ ਉਹ ਵੱਖਰਾ ਵੱਖਰਾ ਸੀ। ਮੈਨੂੰ ਪਤਾ ਸ਼ਾਇਦ ਡਿਮਡਵਾ ਸਾਹਿਬ ਦਾ ਉਸ ਦਿਨ ਦਾ ਮੈਸੇਜ ਮੇਰੇ ਕੋਲ ਪਿਆ। ਮੈਂ ਉਦੋਂ ਦਿੱਲੀ ਸੀ ਮੋਰਚੇ ਦੇ ਵਿੱਚ, ਜਦੋਂ ਮੈਂ ਕੁਝ ਕਿਸਾਨ ਆਗੂਆਂ ਦੇ ਨਾਲ ਗੱਲ ਕੀਤੀ ਕਿ ਨਵਰੀਤ ਦਾ ਸ਼ਹੀਦੀ ਦਿਹਾੜਾ ਇੱਥੇ ਮਨਾਈਏ, ਕਿਸੇ ਨੇ ਮੇਰੀ ਕੋਈ ਗੱਲ ਨਹੀਂ ਸੁਣੀ। ਅਖੀਰ ਮੈਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਜਿਹੜੇ ਪੰਨੂ ਸਾਹਿਬ ਸੀ ਉਹਨਾਂ ਦੇ ਕੋਲ ਗਿਆ। ਮੈਂ ਕਿਹਾ ਜੀ, ਅਸੀਂ ਨਵਰੀਤ ਦਾ ਇੱਥੇ ਸ਼ਹੀਦੀ ਦਿਹਾੜਾ ਮਨਾਉਣਾ ਚਾਹੁੰਦੇ ਹਾਂ, ਉਹਦੀ ਯਾਦ ਦੇ ਵਿੱਚ ਕੋਈ ਸਮਾਗਮ ਕਰਨਾ ਚਾਹੁੰਦੇ ਹਾਂ, ਅਤੇ ਸਾਨੂੰ ਸਟੇਜ ਦੇ ਦਿਓ ਤੁਸੀਂ। ਖੈਰ, ਉਹਨਾਂ ਨੇ ਹਾਮੀ ਭਰ ਦਿੱਤੀ ਕਿ ਤੁਸੀਂ ਜੱਥੇ ਅਤੇ ਬੁਲਾਰੇ ਇੰਤਜ਼ਾਮ ਆਪਣਾ ਕਰ ਲਓ। ਜਦੋਂ ਉਹ ਕਰ ਲਿਆ, ਕੁਦਰਤ ਨੂੰ ਉਸ ਦਿਨ ਬਾਰਿਸ਼ ਵੀ ਸ਼ੁਰੂ ਹੋ ਗਈ, ਅਤੇ ਉਸ ਦੇ ਨਾਲ ਉਹਨਾਂ ਨੇ ਇਹ ਵੀ ਕਹਿ ਦਿੱਤਾ ਕਿ ਹੁਣ ਤੁਸੀਂ ਸਾਡੀ ਸਟੇਜ ਵਰਤੀ ਹੈ ਅਤੇ ਇਹ ਸਟੇਜ ਦਾ ਸ਼ੈੱਡ ਦਾ ਪ੍ਰਬੰਧ ਵੀ ਬੜੇ ਪਿਆਰ ਦੇ ਨਾਲ ਉਹਨਾਂ ਨੇ ਕਿਹਾ ਕਿ ਤੁਸੀਂ ਕਰਨਾ ਪਵੇਗਾ। ਸੋ ਵਿਦੇਸ਼ਾਂ ਦੇ ਵਿੱਚ ਬੈਠੇ ਕੁਝ ਮੇਰੇ ਸੱਜਣ ਜਿਨ੍ਹਾਂ ਨੇ 3 ਲੱਖ ਰੁਪਈਆ ਫਿਰ ਭੇਜਿਆ, ਅਤੇ ਉਹ ਜਿਹੜਾ ਸ਼ੈੱਡ ਸੀ ਉਹਦਾ ਵੀ ਇੰਤਜ਼ਾਮ ਕਰਕੇ ਦਿੱਤਾ ਗਿਆ। ਮੇਰਾ ਕਹਿਣ ਤੋਂ ਭਾਵ ਸੀ ਕਿ ਬੜਾ ਔਖਾ ਸੀ ਉਸੇ ਸੰਘਰਸ਼ ਦੇ ਸ਼ਹੀਦ ਦੀ ਉਸ ਸਟੇਜ ਦੇ ਉੱਪਰ ਉਹ ਗੱਲ ਵੀ ਕਰਨੀ, ਬਹੁਤ ਔਖਾ ਸੀ। ਦੂਸਰੇ ਪਾਸੇ ਇਸ ਖਾਲਸਾ ਨਿਸ਼ਾਨ ਸਾਹਿਬ ਨੂੰ ਚਲਾਉਣ ਦਾ ਜਿਹੜਾ ਵਰਤਾਰਾ ਸੀ ਲਾਲ ਕਿਲ੍ਹੇ ਦੇ ਉੱਪਰ, ਉਹਦੇ ਪ੍ਰਤੀ ਨਜ਼ਰੀਏ ਨੂੰ ਤੁਹਾਨੂੰ ਵੇਖਣਾ ਪਵੇਗਾ। ਜਦੋਂ ਤੁਸੀਂ ਬਨਾਮ ਕਰਕੇ ਵੇਖਣਾ ਹੈ ਨਾ, ਤਾਂ ਇਹਦੇ ਵਿੱਚ ਇੱਕ ਬਹੁਤ ਵੱਡਾ ਦਵੰਦ ਪੈਦਾ ਹੋ ਗਿਆ। ਉਹ ਕਿਸ ਤਰ੍ਹਾਂ ਦਾ ਸੀ? ਸਰਕਾਰ ਜੋ ਕਹਿਣਾ ਚਾਹੁੰਦੀ ਸੀ ਉਹ ਸਰਕਾਰੀ ਮੀਡੀਆ ਕਹਿ ਰਿਹਾ ਸੀ, ਅਤੇ ਜੋ ਸਰਕਾਰੀ ਮੀਡੀਆ ਕਹਿ ਰਿਹਾ ਸੀ ਉਹ ਕਿਸਾਨ ਆਗੂ ਕਹਿ ਰਿਹਾ ਸੀ। ਇੱਕ ਤਾਂ ਉਹ ਪੱਖ ਸੀ, ਦੂਜੇ ਪਾਸੇ ਸਾਡਾ ਉਹ ਪੱਖ ਸੀ ਜਿਹੜਾ ਨੌਜਵਾਨ ਵਰਗ ਅਚੇਤ ਮਨ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਾਹਮਣੇ ਝੁਕਦਾ ਹੈ ਅਤੇ ਅਰਦਾਸ ਦੇ ਵਿੱਚ ਖੜਾ ਹੋ ਕੇ ਕਹਿੰਦਾ, ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਈ। ਜਿਹੜਾ ਉਹਦੇ ਅਚੇਤਨ ਮਨ ਦੇ ਵਿੱਚ ਖਾਲਸਾ ਰਾਜ ਦਾ ਸੰਕਲਪ ਪਿਆ ਸੀ, ਅਤੇ ਖਾਸ ਕਰਕੇ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਤੋਂ ਬਾਅਦ ਦਿੱਲੀ ਵੱਲੋਂ ਜੋ ਕੁਝ ਸਿੱਖਾਂ ਦੇ ਨਾਲ ਕੀਤਾ ਗਿਆ, ਉਹਦੇ ਪ੍ਰਤੀ ਜੋ ਉਹਦੇ ਅਨਕੌਂਸ਼ੀਅਸ ਮਾਇੰਡ ਦੇ ਵਿੱਚ ਅਵਚੇਤਨ ਮਨ ਦੇ ਵਿੱਚ ਜਿਹੜਾ ਇੱਕ ਰੋਹ ਪਿਆ ਸੀ ਨਾ, ਉਹਨੂੰ ਕਿਸਾਨ ਆਗੂ ਨਹੀਂ ਸੀ ਸਮਝ ਸਕਦੇ, ਨਾ ਉਹ ਸਮਝ ਸਕੇ। ਕਿਉਂਕਿ ਜਿਸ ਤਰ੍ਹਾਂ ਡਿਪਟਵਾ ਸਾਹਿਬ ਨੇ ਕਿਹਾ ਨਾ ਕਿ ਮੋਰਚੇ ਲਾਉਣੇ ਅਤੇ ਵੇਚਣੇ ਕੇਵਲ ਇਸ ਮਾਨਸਿਕਤਾ ਵਾਲੀ ਜਿਹੜੀ ਆਗੂ ਪ੍ਰਣਾਲੀ ਹੈ ਨਾ, ਉਹ ਕਦੀ ਅਵਚੇਤਨ ਮਨ ਦੇ ਵਿੱਚ ਕੀ ਪਿਆ ਉਹਨੂੰ ਨਹੀਂ ਸਮਝ ਸਕਦੇ। ਮੈਂ ਤੁਹਾਨੂੰ ਇਸ ਅਵਚੇਤਨ ਮਨ ਦੀ ਇੱਕ ਗੱਲ ਦੱਸਦਾ। ਪ੍ਰਿੰਸੀਪਲ ਸਵਰਨ ਸਿੰਘ ਚੂਸਲੇਵਾਲ ਉਹਨਾਂ ਨੇ ਇੱਕ ਫਾਰਸੀ ਸਰੋਤ ਦੇ ਵਿੱਚੋਂ ਮੇਰੇ ਨਾਲ ਸਾਂਝੀ ਕੀਤੀ ਸੀ, ਬੜੀ ਪਿਆਰੀ। ਜਦੋਂ ਬਾਬਾ ਬੰਦਾ ਸਿੰਘ ਬਹਾਦਰ ਨੇ ਸਹਾਰਨਪੁਰ, ਨਨੌਤਾ ਇਹ ਸਾਰਾ ਇਲਾਕਾ ਫਤਿਹ ਕੀਤਾ ਨਾ, ਅਤੇ ਵਾਪਸ ਆ ਰਿਹਾ ਅਤੇ ਜਮਨਾ ਦੇ ਕੰਢੇ ਦੇ ਉੱਪਰ ਖੜਾ ਹੋਇਆ, ਨਾਲ ਸਰਦਾਰ ਬਾਜ ਸਿੰਘ ਇੱਕ ਪਾਸੇ, ਇੱਕ ਪਾਸੇ ਸਰਦਾਰ ਭਗਵੰਤ ਸਿੰਘ, ਦੋਵੇਂ ਭਰਾ, ਅਤੇ ਜਮਨਾ ਦੇ ਕੰਢੇ 'ਤੇ ਘੋੜੇ ਦੀਆਂ ਵਾਗਾਂ ਨੂੰ ਖਿੱਚਿਆ, ਖੜਾ ਕਰਕੇ ਘੋੜਾ ਬੜੀ ਗਹਿਰੀ ਨਜ਼ਰ ਦੇ ਨਾਲ ਲਾਲ ਕਿਲ੍ਹੇ ਦੇ ਵੱਲ ਉੱਤਰ ਗਿਆ ਅਤੇ ਮੁਸਕਰਾਇਆ, ਅਤੇ ਬਾਬਾ ਬਾਜ ਸਿੰਘ ਕਹਿੰਦਾ ਕੀ ਗੱਲ ਹੈ, ਲਾਲ ਕਿਲ੍ਹੇ ਵੱਲ ਤੁਹਾਡਾ ਤੱਕਣਾ ਅਤੇ ਮੁਸਕਰਾਉਣਾ ਕਿਸੇ ਰਮਜ ਦਾ ਸੂਚਕ ਲੱਗਦਾ। ਅਤੇ ਉਸ ਵੇਲੇ ਬੰਦਾ ਸਿੰਘ ਬਹਾਦਰ ਪਤਾ ਕੀ ਕਹਿੰਦਾ, ਕਹਿੰਦਾ ਸਰਦਾਰ ਬਾਜ ਸਿੰਘ, ਇਹ ਉਹ ਲਾਲ ਕਿਲ੍ਹਾ ਜਿਸ ਲਾਲ ਕਿਲ੍ਹੇ ਦੇ ਵਿੱਚੋਂ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਦਾ ਫਰਮਾਨ ਜਾਰੀ ਹੋਇਆ ਸੀ, ਅਤੇ ਜਿੰਨਾ ਚਿਰ ਤੱਕ ਮੈਂ ਇਸ ਲਾਲ ਕਿਲ੍ਹੇ ਦੀ ਫਸੀਲ ਤੋਂ ਲੈ ਕੇ ਨੀਹਾਂ ਤੱਕ ਲੋਹੇ ਦਾ ਸੁਹਾਗਾ ਨਹੀਂ ਫੇਰਦਾ ਨਾ, ਉਹਨਾਂ ਚਿਰ ਮੇਰਾ ਮੰਤਵ ਪੂਰਾ ਨਹੀਂ ਹੁੰਦਾ। ਸੋ ਬਾਬਾ ਬੰਦਾ ਸਿੰਘ ਬਹਾਦਰ ਤੋਂ ਲੈ ਕੇ ਸਾਡੇ ਮਨਾਂ ਦੇ ਅੰਦਰ, ਸਾਡਾ ਦਿੱਲੀ ਦੇ ਏਅਰਪੋਰਟ ਨਾਲ ਥੋੜ੍ਹਾ ਵੀ ਵੈਰ ਹੈ, ਦਿੱਲੀ ਦੀਆਂ ਇਮਾਰਤਾਂ ਦੇ ਨਾਲ, ਦਿੱਲੀ ਦੇ ਬਾਗਾਂ ਦੇ ਨਾਲ, ਦਿੱਲੀ ਦੇ ਲੋਕਾਂ ਦੇ ਨਾਲ ਸਾਡਾ ਥੋੜ੍ਹਾ ਵੈਰ ਆ, ਪਰ ਜਦੋਂ ਲਾਲ ਕਿਲ੍ਹੇ ਦੀ ਗੱਲ ਆਉਂਦੀ ਹੈ ਸਾਡੇ ਮਨ ਦੇ ਵਿੱਚ ਸ਼ਹਾਦਤਾਂ ਦਾ ਇੱਕ ਲੰਬਾ ਸਿਲਸਿਲਾ ਸ਼ੁਰੂ ਹੋ ਜਾਂਦਾ ਹੈ। ਫਿਰ ਜਦੋਂ 18ਵੀਂ ਸਦੀ ਦੀ ਗੱਲ ਆਉਂਦੀ ਹੈ, ਫਿਰ ਬੰਦਾ ਸਿੰਘ ਬਹਾਦਰ ਦੀ ਸ਼ਹਾਦਤ ਦਾ ਫਰਮਾਨ ਉੱਥੋਂ ਜਾਰੀ ਹੁੰਦਾ ਹੈ, ਫਿਰ ਬੰਦਾ ਸਿੰਘ ਬਹਾਦਰ ਦੇ ਸਾਥੀਆਂ ਦੀ ਸ਼ਹਾਦਤ ਦਾ ਫਰਮਾਨ ਉੱਥੇ ਜਾਰੀ ਹੁੰਦਾ ਹੈ, ਫਿਰ ਸਾਨੂੰ ਇੰਝ ਲੱਗਦਾ ਹੈ ਕਿ ਬਾਬਾ ਬਘੇਲ ਸਿੰਘ ਫਿਰ ਦੁਬਾਰਾ ਉਸ ਲਾਲ ਕਿਲ੍ਹੇ ਨੂੰ ਵੰਗਾਰਦਾ। ਫਿਰ ਉਸ ਤੋਂ ਬਾਅਦ ਜੋ ਕੁਛ ਲਾਲ ਕਿਲ੍ਹੇ ਦੇ ਵੱਲੋਂ ਸਾਡੇ ਨਾਲ ਕੀਤਾ ਜਾਂਦਾ ਉਹ ਸਾਡੇ ਅਵਚੇਤਨ ਮਨ ਦੇ ਵਿੱਚ ਹੈ।
सो जदों किसान आगुआ ने यह तो कह दिता कि 26 जनवरी नूं दिल्ली जावांगे, पर सिख नौजवानी के मन अंदर जां उहदे अवचेतन मन दे विच जिहड़ा लाल किले दे वर्तारे प्रति जिहड़ी सोच पई है वह उहनूं ना समझ सके। साडे मन अंदर जो सी नौजवानां दे मन अंदर वह जाग गया और दोषी बना दिता गया उहनां दे वल्लों, उन्हां वल्लों दोषी बना दिता गया जिसनों सरकार दोषी बनाना चाहती सी। हुण तुसीं सोचो किसान आगू कह रहे ने कि दीप बीजेपी का एजेंसियों का बंदा है, बीजेपी और एजेंसियां दीप नूं बदनाम करनियां चाहुंदियां ने, ते किसान आगू उन्हां दी बोली ही बोल रहे ने, फिर एजेंसियां दे नाल मिलके कौन खेल खेल रहा सी। सो यह सारी गल जिहड़ी सी ते जेकर उस दिन दे मेरे ख्याल दे नाल तिहाड़ जेल दे विच जदों दीप दे नाल मेरी फोन दे उपर 2-3 वारी गलबात हुई तां सरदार अजमेर सिंह होणा दे बारे पुछगिछ कीती गई कि उस दिन 26 जनवरी नूं इन्हां दीआं सब तो वध दीप दे नाल फोन दे उपर गलबात हुई सी सब तो वध। और जेकर उस दिन दे वर्तारे नूं वेखो तुसीं तां दीप दे उत्थे पहुंचण तो पहलां बहुत सारे लोग हजारां दी गिणती च पहुंच चुके सी। दीप ने तो केवल एक चंगे आगू के वगू उन्हों की अगवाई करके उस गलू अपने सिर लिया, एक चंगे आगू की भूमिका निभाई है, पर जिस तरह के नाल बदनाम किया गया। हुण ये दो तुहाडे सामने मैं रूप पेश कर दिते ने, एक तो वह रूप सी जिसनों किसान आगू उस बोली च पेश कर रहे सी जिहड़ी बोली सरकार का मीडिया बोल रहा सी, एक साडे नौजवानों के मन अंदर पिया अवचेतन रूप के खालसाई राज का संकल्प सी, ते जिन्हां तो वो आस लगा के बैठे सी साडियां बहुत सारिया पंथक धिरां, उन्होंने भी उस मौके के उपर उसे वहन च बहना ही प्रवान कर लिया, उस वहन च बहना प्रवान कर दिया। और इतों तक मैंने याद है मेरे फोन च रिकॉर्डिंग पई है, उदों प्राप मेरे नाल सी पटियाले एक बड़ा वड्डा पंथक आगू जिहनूं असीं बड़ा वड्डा समझदे सी कि खालसा राज की गल करन वाला, कहिंदा कि अजमेर सिंह दे हत्थीं चढ़िया दीप ते एजेंसियां दा बंदा है ही सी, उदों के भी नाल रल के एजेंसियां दी खेड खेड गया। मतलब कि आ कुछ जिहड़ा तो कीता जा रहा सी साडे नाल, आ कुछ सारा वर्तारा वापर रहा सी। और जदों बाद दे विच संगत का जो नौजवानी का जोड़ा पूरा हंगारा मिलना शुरू हो गया तो फिर उन्होंने एक वक्री परिभाषा देनी शुरू कर दी भी निशान साहब लाने के नाल कित राज थोड़ा मिल गया। कुछ गल् इतिहासक वर्तारिया के संकेत के आदियां ने, मैं तुम एक उदाहरण दिना, जकरिया खान ने एक फरमान जारी किया कि दरबार साहब के कोई इनान कर नहीं कर सकता, आले दुआले पहरे ला दते। एक सिख का बहुत वरी जिक्र आता है जोड़ा अक्सर आता है तो इनान करके चला जाता है, भाई सुखा सिंह माड़ी कंबो गए, और अंग्रेजी राइटर नाइट्स ऑफ सिख कहते हैं, सिखा का नाइट, जिस तरह ब्रिटिश के राजे के खास रखक नाइट बनाए जाते हैं बारे ये शब्द अंग्रेजों ने वरते। पर कुछ सिख होर भी ने जोड़े उस तरह भेस बदल के इनान करते हैं तो फिर चले जाते हैं, क्योंकि उन्होंने उस वे अरदास का हिस्सा है अमृतसर के दर्शन इनान, तो खास करके जो रोकया जाए उदों तो सिख की अणख होर जाग जाती है ना भी हूँ तो जितों रोकया गया उत्थे जरूर जाना कुछ भी हो जाए। दो सिख सरदार गरजा सिंह ते सरदार बोता सिंह इशनान करते हैं तो आके वापस उन्होंने पहला फैजलपुरे पिंड जाना है तो उतों वापस फिर हांसी वाले पास निकल जाना है। इशनान करन तो बाद एक झाड़ी दे कोल बैठे ने कि थोड़ा दिन ढल जाए तो अगला सफर रात को जारी करांगे। कुदरतन गश्ती फौजां भी घूमदियां फिर रही ने तो उन्हां गश्ती फौजां दे विच्चों एक सिपाही की नज़र पई कि लगता है झाड़ी च कोई बैठा है, तो दूजा सिपाही कहिंदा है कितें सिख ना होण, तो तीजा कहिंदा नहीं जे सिख हुंदे तो लोक के नहीं सी बैठना। हुण ये एक बोली है भी जे सिख हुंदा तो लोक के नहीं सी बैठना, तो लोक के बैठे सिख दे मन नूं टुंब गई। उस वेले कृपाना शमशीरे दस्ते म्यान बाहर कीतियां ते शमशीर जड़िया फिर जदों उन्हां सिपाहियां दे नाल मैदाने जंग दे विच जिन्ने सी उन्हां नूं जमीन ते लटा के फिर अगला उन्हां दा निशाना की है,
ਉਹਨਾਂ ਨੂੰ ਵੀ ਪਤਾ ਹੈ ਕਿ ਜਦੋਂ ਇਹ ਫਰਮਾਨ ਜਾਰੀ ਹੋ ਚੁੱਕਾ ਕਿ ਨਾਨਕ ਪ੍ਰਸਤਾ ਵਾ ਬਿਆੰਦ ਕਤਾ ਰਤ ਸਾਨਤ, ਜਿੱਥੇ ਵੀ ਗੁਰੂ ਨਾਨਕ ਨੂੰ ਮੰਨਣ ਵਾਲਾ ਸਿੱਖ ਮਿਲਦਾ ਹੈ ਸਿਰ ਵੱਢ ਕੇ ਲਿਆਓ ਅਤੇ ਇਨਾਮ ਲੈ ਲਓ, ਉਸ ਵੇਲੇ ਰਾਜ ਸਥਾਪਤ ਤੇ ਕੀਤਾ ਨਹੀਂ ਜਾ ਸਕਦਾ। ਉਹ ਵੀ ਦੋ ਵਿਅਕਤੀ, ਦੋ ਸਿੰਘ, ਪਰ ਸੰਕੇਤਾਤਮਕ ਰੂਪ ਦੇ ਵਿੱਚ ਰਾਜ ਦੇ ਦਾਅਵੇ ਨੂੰ ਤੇ ਪੇਸ਼ ਕੀਤਾ ਜਾ ਸਕਦਾ ਹੈ। ਨੂਰ ਦੀ ਸਰਾਂ ਦੇ ਕੋਲ ਇੱਕ ਸਿੰਘ ਦਾ ਕਮਰ ਕੱਸਾ ਖੋਲਿਆ ਤੇ ਇੱਕ ਡੰਡੇ ਦੇ ਉੱਪਰ ਟੰਗ ਕੇ ਉੱਥੇ ਚੁੰਗੀ ਨਾਕਾ ਲਾ ਦਿੱਤਾ। ਹੁਣ ਕਹਿਣ ਨੂੰ ਚੁੰਗੀ ਨਾਕਾ ਛੋਟੀ ਜਿਹੀ ਗੱਲ ਲੱਗਦੀ ਹੈ, ਪਰ ਰਾਜ ਦਾ ਸਭ ਤੋਂ ਵੱਡਾ ਅਧਿਕਾਰ ਹੁੰਦਾ ਹੈ ਟੈਕਸ ਕਰਾਉਣਾ। ਰਾਜ ਕੇਵਲ ਇਹ ਰਾਜ ਨਹੀਂ ਹੁੰਦਾ ਕੋਈ ਤਖਤ ਤੇ ਬੈਠ ਗਿਆ, ਟੈਕਸ ਅਗਰਾਉਣਾ ਰਾਜ ਦਾ ਸਭ ਤੋਂ ਵੱਡਾ ਜਿਹੜਾ ਉਹ ਅਧਿਕਾਰ ਹੁੰਦਾ। ਅਤੇ ਉਸ ਵੇਲੇ ਚੁੰਗੀ ਨਾਕਾ ਲਾ ਕੇ ਜਿਹੜੇ ਵੀ ਉੱਥੋਂ ਦੇ ਲੋਕ ਲੰਘ ਰਹੇ ਸੀ, ਕਿਉਂਕਿ ਉਹ ਸ਼ਾਹਰਗ ਜਿਹੜੀ ਸੀ ਲਾਹੌਰ ਨੂੰ ਜਾਂਦੀ ਸੀ ਸੜਕ, ਅਤੇ ਉਸ ਸੜਕ ਦੇ ਉੱਪਰ ਨਾਕਾ ਲਾ ਕੇ ਉਹਨਾਂ ਨੇ ਹਰ ਆਉਂਦੇ ਜਾਂਦੇ ਵਿਅਕਤੀ ਦੇ ਕੋਲੋਂ ਜਿਹੜਾ ਸਰਕਾਰੀ ਰਸਤਾ ਲੈ ਕੇ ਜਾ ਰਿਹਾ ਸੀ ਟੈਕਸ ਕਰਾਉਣਾ ਸ਼ੁਰੂ ਕਰ ਦਿੱਤਾ। ਪੱਟੀ ਦੇ ਹਾਕਮ ਤੱਕ ਖਬਰ ਪਹੁੰਚੀ, ਥੋੜ੍ਹੇ ਜਿਹੇ ਆਦਮੀਆਂ ਨੂੰ ਲੈ ਕੇ, ਕਿ ਦੋ ਹੀ ਨੇ, ਥੋੜ੍ਹੇ ਜਿਹੇ ਆਦਮੀਆਂ ਨੂੰ ਲੈ ਕੇ ਲੜਨ ਦੇ ਵਾਸਤੇ ਆ ਗਿਆ। ਸਿੰਘਾਂ ਦੀ ਤਲਵਾਰ ਦੇ ਅੱਗੇ ਖਲੋ ਨਾ ਸਕਿਆ। ਹੁਣ ਉਹਦੇ ਤੋਂ ਬਾਅਦ ਇੱਕ ਵਪਾਰੀ ਆਉਂਦਾ ਅਤੇ ਉਹ ਵਪਾਰੀ ਮੁਸਲਮਾਨ ਹੈ। ਉਹ ਕਹਿੰਦਾ ਕਿ ਟੈਕਸ ਦਿਓ। ਉਹ ਕਹਿੰਦਾ ਮੈਂ ਕਿਉਂ ਦੇਵਾਂ, ਤੁਸੀਂ ਤਾਂ ਲੁਟੇਰੇ ਲੋਕ। ਉਹ ਕਹਿੰਦੇ ਨਹੀਂ, ਟੈਕਸ ਤਾਂ ਦੇਣਾ ਹੀ ਪੈਣਾ। ਕਹਿੰਦਾ ਨਹੀਂ, ਮੈਂ ਤਾਂ ਜ਼ਕਰੀਆ ਖਾਨ ਦਾ ਆਦਮੀ ਹੈ। ਕਹਿੰਦਾ ਫਿਰ ਜ਼ਕਰੀਆ ਖਾਨ ਨੂੰ ਸਾਡੀ ਇੱਕ ਚਿੱਠੀ ਦੇ ਦਿਓ। ਉਹ ਚਿੱਠੀ ਲਿਖਦੇ ਨੇ ਜ਼ਕਰੀਆ ਖਾਨ ਦੇ ਵਾਸਤੇ, ਚਿੱਠੀ ਲਿਖੇ ਸਿੰਘ ਬੋਤਾ, ਆਨਾ ਲਾਵੇ ਗੱਡੇ ਨੂੰ, ਪੈਸਾ ਲਾਵੇ ਖੋਤਾ। ਅਗਲੀ ਗੱਲ ਅਸੀਂ ਇੱਕ ਬੜੀ ਵੱਡੀ ਛੱਡ ਦਿੰਦੇ ਹਾਂ, ਪਤਾ ਨਹੀਂ ਕਿਸ ਤਰ੍ਹਾਂ ਦੇ ਨਾਲ ਸਾਡੇ ਇਤਿਹਾਸ ਨੂੰ ਮਰੋੜਿਆ ਗਿਆ ਕਿ ਜਿਹੜੀ ਸਭ ਤੋਂ ਅਹਿਮ ਗੱਲ ਸੀ ਉਹ ਇਹਨਾਂ ਸਤਰਾਂ 'ਚੋਂ ਛੱਡ ਦਿੱਤੀ ਗਈ। ਉਹ ਸੀ ਤੇਰਾ ਅਕਬਰੀ ਕਰ ਹੈ ਖੋਟਾ। ਇਹ ਸਭ ਤੋਂ ਵੱਡੀ ਬਗਾਵਤ ਦੀ ਗੱਲ ਸੀ ਕਿ ਟੈਕਸ ਤੂੰ ਵੀ ਲੈ ਰਿਹਾ, ਟੈਕਸ ਅਸੀਂ ਵੀ ਲੈ ਰਹੇ ਹਾਂ, ਪਰ ਜਿਹੜਾ ਤੇਰਾ ਅਕਬਰ ਦੇ ਨੌ ਰਤਨਾਂ ਦੇ ਵਿੱਚੋਂ ਦੀਵਾਨ ਟੋਡਰਮੱਲ ਨੇ ਛੇਵਾਂ ਹਿੱਸਾ ਟੈਕਸ ਲੈਣਾ ਸ਼ੁਰੂ ਕੀਤਾ ਸੀ ਨਾ, ਉਹ ਗਲਤ ਹੈ, ਅਸੀਂ ਦਸਵਾਂ ਲੈ ਰਹੇ, ਅਸੀਂ ਲੋਕਾਂ ਨੂੰ ਤੰਗ ਨਹੀਂ ਕਰ ਰਹੇ। ਤੇਰਾ ਅਕਬਰੀ ਕਰ ਹੈ ਖੋਟਾ, ਹੱਥ ਹੈ ਸੋਟਾ, ਵਿੱਚ ਰਾਹੇ ਖਲੋਤਾ, ਆਖੀ ਭਾਬੀ ਖਾਨੋ ਨੂੰ ਜਿਉਂ ਅੱਖ ਹੈ ਸਿੰਘ ਬੋਤਾ। ਖਾਨੋ ਭਾਬੀ ਇਸ ਕਰਕੇ ਕਿਹਾ ਜਾਂਦਾ ਹੈ ਕਿਉਂਕਿ ਜ਼ਕਰੀਆ ਖਾਨ ਦੇ ਸਰੀਕੇ ਦੇ ਵਿੱਚੋਂ ਲੱਗਦੀ ਭੈਣ ਜਿਹੜੀ ਆ ਫਰਜ਼ੁੱਲਾ ਖਾਨ ਦੇ ਨਾਲ ਵਿਆਹੀ ਹੋਈ ਸੀ। ਫਰਜ਼ੁੱਲਾ ਖਾਨ ਦੇ ਨਾਂ ਦੇ ਉੱਪਰ ਪਿੰਡ ਸੀ ਫੈਜ਼ਲਪੁਰਾ, ਅਤੇ ਫੈਜ਼ਲਪੁਰੇ ਦਾ ਰਹਿਣ ਵਾਲਾ ਸੀ ਇਹਨਾਂ ਦੋਵਾਂ ਸਿੰਘਾਂ ਵਿੱਚੋਂ ਇੱਕ ਸਿੰਘ। ਸੋ ਉਹਦੇ ਪਿੰਡ ਸੂਬੇ ਦੀ ਭੈਣ ਵਿਆਹੀ ਹੋਣ ਕਰਕੇ ਉਹਨੂੰ ਭਾਬੀ ਕਹਿ ਕੇ ਸੰਬੋਧਿਤ ਕੀਤਾ, ਆਖੀ ਭਾਬੀ ਖਾਨ ਉਹਨੂੰ ਜਿਉਂ ਆਖੇ ਸਿੰਘ ਬੋਤਾ। ਹੁਣ ਇਹ ਚਿੱਠੀ ਪੜ੍ਹਦਿਆਂ ਅੱਗ ਲੱਗ ਗਈ, ਫੌਜ ਭੇਜੀ। ਫੌਜ ਨੇ ਪਹਿਲਾਂ ਤਾਂ ਸ਼ਮਸ਼ੀਰਾਂ ਦੇ ਨਾਲ ਮੁਕਾਬਲਾ ਕਰਨ ਦਾ ਯਤਨ ਕੀਤਾ ਕਿਉਂਕਿ ਸਿੰਘਾਂ ਨੇ ਮੰਗਾਰਿਆ ਹੀ ਯਤਰਾ, ਉਹ ਤੁਸੀਂ ਸੈਂਕੜਿਆਂ ਦੀ ਗਿਣਤੀ ਦੇ ਵਿੱਚ, ਅਸੀਂ ਦੋ, ਸਾਡੇ ਇੱਕ ਹੱਥ ਸ਼ਮਸ਼ੀਰ ਅਤੇ ਇੱਕ ਹੱਥ ਸੋਟਾ, ਫਿਰ ਵੀ ਤੁਹਾਡੇ ਸਾਹਮਣੇ ਸਿੰਘ ਖਲੋਤਾ, ਤੁਸੀਂ ਇੰਨੇ ਆਦਮੀ, ਲੜੋ ਮੈਦਾਨੇ ਜੰਗ ਸ਼ਮਸ਼ੀਰਾਂ ਨਾਲ। ਜਦੋਂ ਉਹਨਾਂ ਦੇ 13 ਸਿਪਾਹੀ ਜ਼ਮੀਨ 'ਤੇ ਸੁੱਟ ਦਿੱਤੇ ਨਾ, ਅਤੇ ਫਿਰ ਉਸ ਵੇਲੇ ਜਿਹੜਾ ਫੌਜਦਾਰ ਸੀ ਕਹਿੰਦਾ ਤੀਰਾਂ ਦੀ ਵਰਖਾ ਕਰੋ। ਹੁਣ ਤੀਰ ਚਲਾਏ ਜਾਂਦੇ ਨੇ ਅਤੇ ਕਿਵੇਂ ਦੇ ਹੋਣਗੇ ਸਿੰਘਾਂ ਦੇ ਜਿਸਮ 'ਤੇ, ਕਿਵੇਂ ਦੇ ਜੁੱਸੇ। ਗੁੱਸਾ ਨਾ ਕਰਿਓ ਮੇਰੇ ਵੀਰੋ, ਅੱਜ ਵਰਗੇ ਨਹੀਂ ਕਿ ਚਿੱਟਾ ਪੀ ਪੀ ਕੇ ਨਾ ਸੂਈ ਦੇ ਨਾਲ ਵਿੰਨੇ, ਨਾ ਨਾ। ਉਦੋਂ ਤਾਂ ਤੀਰ ਵੀ ਵਿੱਚੋਂ ਦੀ ਨਹੀਂ ਲੰਘਦਾ ਜਦੋਂ ਉਹ ਤੀਰ ਮਾਰਦੇ ਨੇ ਨਾ, ਅਤੇ ਛਾਤੀ 'ਚ ਵੱਜਾ ਤੀਰ ਪੁੱਟ ਕੇ ਬੋਤਾ ਸਿੰਘ ਕਹਿੰਦਾ ਕਹਿੰਦਾ ਉਹ ਸੂਬੇ ਜਿੱਤ ਮਰੋ ਕੈਸੋ ਤੀਰ ਜੋ ਹਮਰੋ ਚੀਰ ਨਾ ਸਕੇ ਸਰੀਰ। ਆਹ ਕਿਹੋ ਜਿਹੇ ਟੁੱਟੇ ਜਿਹੇ ਤੀਰ ਚੁੱਕੀ ਫਿਰਦਾ ਜਿਹੜੀ ਛਾਤੀ ਦੇ ਆਰ ਪਾਰ ਵੀ ਨਹੀਂ ਹੁੰਦੇ। ਜਿੱਤ ਮਰੋ ਕੈਸੇ ਤੀਰ ਜੋ ਹਮਰੋ ਚੀਰ ਨਾ ਸਕੇ ਸਰੀਰ। ਅਖੀਰ ਗੋਲੀਆਂ ਦੀ ਵਾਸ਼ਰ, ਗੋਲੀਆਂ ਚਲਾਈਆਂ ਗਈਆਂ ਪਲੀਤੇਦਾਰ ਬੰਦੂਕਾਂ ਦੇ ਨਾਲ। ਦੋ ਸਿੰਘ ਜ਼ਮੀਨ 'ਤੇ ਪਏ ਨੇ, ਪਰ ਰਾਜ ਨਹੀਂ ਲੈ ਸਕੇ। ਪਰ ਉਹਨਾਂ ਦੀ ਸ਼ਹਾਦਤ ਤੋਂ ਬਾਅਦ ਵੀ ਡਾਂਗ 'ਤੇ ਬੱਝਿਆ ਕੇਸਰੀ ਕਮਰ ਕੱਸਾ ਜਿਹੜਾ ਇਸ ਗੱਲ ਦਾ ਸੂਚਕ ਹੈ ਕਿ ਸੰਕੇਤਕ ਤੌਰ ਦੇ ਉੱਪਰ ਉਹਨਾਂ ਜਿੱਤ ਦਾ ਐਲਾਨ ਕਰ ਦਿੱਤਾ। ਇਹੀ ਸਾਡੀ ਉਹ ਜਿਹੜੀ ਹੈ ਉਹ ਸੰਕੇਤਕ ਜਿੱਤ ਸੀ। ਸੋ ਅੱਜ ਅਸੀਂ ਜਦੋਂ ਅਸੀਂ ਹੁਣ ਗੁਰੂ ਦੀ ਹਜ਼ੂਰੀ ਦੇ ਵਿੱਚ ਬੈਠੇ ਹਾਂ, ਤਾਂ ਜਿੱਥੇ ਅਸੀਂ ਨਵਰੀਤ ਸਿੰਘ ਨੂੰ ਗੁਰੂ ਦੀ ਹਜ਼ੂਰੀ ਦੇ ਵਿੱਚ ਅਰਦਾਸ ਕਰਦੇ ਹਾਂ ਕਿ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਿਸ਼ ਕਰੇ, ਉੱਥੇ ਨਾਲ ਹੀ ਜਿਹੜੇ ਖਾਲਸਾ ਰਾਜ ਦੇ ਮਹਾਨ ਸੰਕਲਪ ਨੇ ਜਿਹੜਾ ਅਸੀਂ ਰੋਜ਼ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਦੁਹਰਾਉਂਦੇ ਹਾਂ ਕਿ ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਏ।
उहदे वाले पासे अपने असी कदम पुट्टण दा यतन करिए। तो उहदे वास्ते फिर चार चीज़ां दी जरूरत है जिहड़ी मैं आरंभ दे विच कही सी, साडे च रूहानीयत, साडे च नैतिकता, साडे आर्थिक स्रोत ते साडा समाजिक ताणा बाणा जिहड़ा उह उसे तरह दा होवे जिहड़ा सानू गुरु पातशाह ने बख्शिया है। तो उहदे विचों ही फिर असी उस दी गल कर सकदे हां, सब सुखाली वुठियां इह होआ हलेमी राज जीओ। सो इनियां बेनतियां प्रवान ਫਤਿਹ ਦੀ ਸਾਂਝ ਸਤਿਕਾਰ ਸਹਿਤ ਆਖਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।